ਸਤਿ ਸ਼੍ਰੀ ਅਕਾਲ ਸਾਰੇ ਦਰਸ਼ਕਾਂ ਦਾ ਖਬਰਾਂ ਦੇ ਇਸ ਬੁਲੇਟਿਨ ਵਿੱਚ ਸਵਾਗਤ ਹੈ। ਮੈਂ ਤੁਹਾਡੇ ਨਾਲ ਅਰਸ਼ਦੀਪ ਤੇ ਖਬਰਾਂ ਵੱਲ ਰੁਖ ਕਰਨ ਤੋਂ ਪਹਿਲਾਂ ਇੱਕ ਨਜ਼ਰ ਖਾਸ ਹੈਡਲਾਈਨਸ ਤੇ। ਹਵਾਈ ਹਾਦਸੇ ਵਿੱਚ ਮਾਰੇ ਗਏ ਕੈਨੇਡੀਅਨਸ ਦੇ ਪਰਿਵਾਰਾਂ ਨਾਲ ਟਰੂਡੋ ਨੇ ਕੀਤਾ ਦੁੱਖ ਸਾਂਝਾ। ਕੋਈ ਵੀ ਅੰਦਾਜ਼ਾ ਲਗਾਉਣਾ ਜਲਦਬਾਜ਼ੀ ਵਾਲੀ ਗੱਲ, ਟਰੂਡੋ ਦਾ ਬਿਆਨ। ਟਰੂਡੋ ਨੇ ਇੱਕ ਵਾਰ ਫਿਰ ਕੀਤੀ ਪ੍ਰੈਸ ਕਾਨਫਰੰਸ, ਕਿਹਾ ਸਬੂਤ ਦਰਸਾਉਂਦੇ ਨੇ ਕਿ ਈਰਾਨ ਦੀ ਮਿਜ਼ਾਈਲ ਦੁਆਰਾ ਹੋਇਆ ਜਹਾਜ਼ ਹਾਦਸਾ। ਪ੍ਰੀਮੀਅਰ ਜੇਸਨ ਕੈਨੀ ਨੇ ਈਰਾਨ ਦੇ ਘਾਤਕ ਜਹਾਜ਼ ਦੇ ਹਾਦਸੇ ਨੂੰ ਅਲਬਰਟਾ ਲਈ ਕਿਹਾ ਭਿਆਨਕ ਦਿਨ। ਟੋਰੀ ਲੀਡਰਸ਼ਿਪ ਦੌੜ ਵਿੱਚ ਹਿੱਸਾ ਲੈਣ ਬਾਰੇ ਗੰਭੀਰਤਾ ਨਾਲ ਵਿਚਾਰ ਕਰ ਰਹੇ ਨੇ ਪੀਟਰ ਮਕੇ, ਨੇੜਲੇ ਭਵਿੱਖ ਵਿੱਚ ਕਰਨਗੇ ਫੈਸਲਾ। RCMP ਅਨੁਸਾਰ ਸਰੀ ਵਿੱਚ 6 ਫੁੱਟ ਡੂੰਘੇ ਟੋਏ ਵਿੱਚ ਡਿੱਗੀ ਕਾਰ, ਫਰਸਟ ਰਿਸਪੌਂਡਰਸ ਨੇ ਵਿਅਕਤੀ ਨੂੰ ਕੱਢਿਆ ਬਾਹਰ। ਕੈਨੇਡੀਅਨ ਪਾਸਪੋਰਟ ਬਣਿਆ ਦੁਨੀਆ ਦਾ 9ਵਾਂ ਸਰਵੋਤਮ ਪਾਸਪੋਰਟ। ਤੇ ਹੁਣ ਰੁਕ ਕਰਦੇ ਹਾਂ ਮੁੱਖ ਖਬਰਾਂ ਵੱਲ। ਈਰਾਨ ਵਿੱਚ ਹਾਦਸੇ ਦਾ ਸ਼ਿਕਾਰ ਹੋਏ ਜਹਾਜ਼, ਜਿਸ ਵਿੱਚ 63 ਕੈਨੇਡੀਅਨ ਅਤੇ 113 ਹੋਰ ਲੋਕ ਮਾਰੇ ਗਏ ਵਾਲੀ ਘਟਨਾ ਤੋਂ ਬਾਅਦ ਪਹਿਲੀ ਵਾਰ ਪ੍ਰੈਸ ਕਾਨਫਰੰਸ ਨੂੰ ਸੰਬੋਧਨ ਕਰ ਰਹੇ ਪ੍ਰਧਾਨ ਮੰਤਰੀ ਜਸਟਿਨ ਟਰੂਡੋ ਨੇ ਆਖਿਆ ਕਿ ਕੈਨੇਡੀਅਨਸ ਨੂੰ ਜਵਾਬ ਚਾਹੀਦਾ ਹੈ। ਉਹਨਾਂ ਇਹ ਵੀ ਆਖਿਆ ਕਿ ਹਾਦਸੇ ਬਾਰੇ ਇੰਨੀ ਜਲਦੀ ਕੋਈ ਵੀ ਕਿਆਫਾ ਲਗਾਉਣਾ ਜਲਦਬਾਜ਼ੀ ਵਾਲੀ ਗੱਲ ਹੋਵੇਗੀ। ਟਰੂਡੋ ਨੇ ਆਖਿਆ ਕਿ ਜਹਾਜ਼ ਵਿੱਚ ਸਵਾਰ 138 ਲੋਕਾਂ ਨੇ ਕਨੈਕਟਿੰਗ ਫਲਾਈਟਸ ਰਾਹੀਂ ਕੈਨੇਡਾ ਪਹੁੰਚਣਾ ਸੀ। ਹਾਦਸੇ ਦੇ ਕਾਰਨਾਂ ਦੀ ਚੱਲ ਰਹੀ ਜਾਂਚ ਬਾਰੇ ਉਹਨਾਂ ਕਿਸੇ ਵੀ ਸੰਭਾਵਨਾ ਤੋਂ ਇਨਕਾਰ ਨਹੀਂ ਕੀਤਾ। ਟਰੂਡੋ ਨੇ ਆਖਿਆ ਕਿ ਸੰਭਾਵੀ ਕਾਰਨਾਂ ਬਾਰੇ ਕਿਆਫੇ ਲਗਾਉਣਾ ਖਤਰਨਾਕ ਹੋਵੇਗਾ। ਇਹ ਪੁੱਛੇ ਜਾਣ ਉੱਤੇ ਕਿ ਜਹਾਜ਼ ਨੂੰ ਜਾਣਬੁੱਝ ਕੇ ਨਿਸ਼ਾਨਾ ਬਣਾਇਆ ਹੋ ਸਕਦਾ ਹੈ ਤਾਂ ਟਰੂਡੋ ਨੇ ਆਖਿਆ ਕਿ ਇਸ ਬਾਰੇ ਉਹ ਅਜੇ ਕੁਝ ਨਹੀਂ ਆਖ ਸਕਦੇ। ਉਹਨਾਂ ਸਾਰੇ ਮ੍ਰਿਤਕਾਂ ਦੇ ਪਰਿਵਾਰਾਂ ਨਾਲ ਦੁੱਖ ਸਾਂਝਾ ਕਰਦਿਆਂ ਆਖਿਆ ਕਿ ਇਸ ਔਖੀ ਘੜੀ ਵਿੱਚ ਉਹ, ਉਹਨਾਂ ਦਾ ਪਰਿਵਾਰ ਅਤੇ ਸਾਰੇ ਕੈਨੇਡੀਅਨ ਉਹਨਾਂ ਦੇ ਨਾਲ ਖੜੇ ਹਨ। ਅਸੀਂ ਇਹ ਪਤਾ ਲਗਾ ਰਹੇ ਹਾਂ ਕਿ ਆਖਿਰਕਾਰ ਇਹ ਹਾਦਸਾ ਕਿਵੇਂ ਹੋਇਆ। ਬਿਆਨ ਵਿੱਚ ਟਰੂਡੋ ਨੇ ਆਖਿਆ ਕਿ ਉਹ ਇਸ ਹਾਦਸੇ ਤੋਂ ਕਾਫੀ ਸਦਮੇ ਵਿੱਚ ਹਨ ਅਤੇ ਉਦਾਸ ਹਨ। ਉਹਨਾਂ ਆਖਿਆ ਕਿ ਸਾਡੀ ਸਰਕਾਰ ਕੌਮਾਂਤਰੀ ਭਾਈਵਾਲਾਂ ਨਾਲ ਰਲ ਕੇ ਕੰਮ ਕਰਨਾ ਯਕੀਨੀ ਬਣਾਵੇਗੀ ਕਿ ਇਸ ਹਾਦਸੇ ਦੀ ਸਹੀ ਢੰਗ ਨਾਲ ਜਾਂਚ ਕੀਤੀ ਜਾਵੇ ਅਤੇ ਕੈਨੇਡੀਅਨਸ ਨੂੰ ਉਹਨਾਂ ਦੇ ਸਵਾਲਾਂ ਦੇ ਜਵਾਬ ਮਿਲ ਸਕਣ। ਉਹਨਾਂ ਆਖਿਆ ਕਿ ਉਹ ਸਾਰੇ ਕੈਨੇਡੀਅਨਸ ਨੂੰ ਇਹ ਯਕੀਨ ਦਿਵਾਉਣਾ ਚਾਹੁੰਦੇ ਨੇ ਕਿ ਉਹਨਾਂ ਦੀ ਸੇਫਟੀ ਅਤੇ ਸਿਕਿਉਰਿਟੀ ਹੀ ਸਾਡੀ ਮੁੱਖ ਤਰਜੀਹ ਹੈ। ਉਹਨਾਂ ਅੱਗੇ ਆਖਿਆ ਕਿ ਵਿਦੇਸ਼ ਮੰਤਰੀ ਫ੍ਰੈਂਕੋਇਸ ਫਿਲਿਪ ਸ਼ੈਂਪੇਨ ਯੂਕਰੇਨੀਆਈ ਸਰਕਾਰ ਦੇ ਸੰਪਰਕ ਵਿੱਚ ਹਨ ਅਤੇ ਹੋਰਨਾਂ ਕੌਮਾਂਤਰੀ ਭਾਈਵਾਲਾਂ ਨਾਲ ਵੀ ਗੱਲਬਾਤ ਚੱਲ ਰਹੀ ਹੈ। This morning, Canadians across the country were shocked and saddened to learn that a fatal plane crash outside of Tehran had claimed 176 innocent lives. At least 63 Canadians were on board, and a total of 138 passengers on that flight were connecting to Canada. About an hour ago, a Ukrainian Airlines plane just landed in Toronto from Kiev. According to the airline, there were 138 passengers who weren't on that flight because they died in the crash on the earlier leg of their travel. There are a number of steps being taken to support the families at Pearson Airport. This somber day comes in the wake of deeply concerning events in Iraq. Canada condemns the missile attacks launched by Iran last night. I am relieved, as are all Canadians, that all personnel deployed in Iraq are safe. I'd like to take a moment to thank once again the women and men in uniform who have worked hard with our allies to stabilize Iraq and counter Daesh. Their mission is important, and we can all be proud of their work. ਇਸ ਮੌਕੇ ਪ੍ਰਧਾਨ ਮੰਤਰੀ ਨਾਲ ਪ੍ਰੈਸ ਕਾਨਫਰੰਸ ਵਿੱਚ ਪਹੁੰਚੇ ਟਰਾਂਸਪੋਰਟ ਮੰਤਰੀ ਮਾਰਕ ਗਾਰਨੇਓ ਨੇ ਆਖਿਆ ਕਿ ਸੈਟੇਲਾਈਟ ਡੇਟਾ ਤੋਂ ਪਤਾ ਚੱਲਿਆ ਕਿ ਜਹਾਜ਼ ਨੇ ਆਮ ਵਾਂਗ ਹੀ ਉਡਾਨ ਭਰੀ ਸੀ ਅਤੇ ਡਿਪਾਰਚਰ ਕਾਫੀ ਸਟੈਂਡਰਡ ਵਾਲਾ ਸੀ। ਫਿਰ ਉਸ ਨਾਲੋਂ ਸਾਡਾ ਸੰਪਰਕ ਟੁੱਟ ਗਿਆ, ਜਿਸ ਤੋਂ ਲੱਗਿਆ ਕਿ ਕੁਝ ਵੱਡੀ ਗੜਬੜ ਹੋਈ ਹੈ, ਪਰ ਅਸੀਂ ਇਸ ਮੌਕੇ ਕਿਆਸ ਨਹੀਂ ਲਗਾ ਸਕਦੇ। ਕਈ ਤਰ੍ਹਾਂ ਦੀਆਂ ਸੰਭਾਵਨਾਵਾਂ ਹੋ ਸਕਦੀਆਂ ਨੇ। ਗਾਰਨੇਓ ਨੇ ਆਖਿਆ ਕਿ ਕੈਨੇਡਾ ਹਾਦਸੇ ਦੀ ਹੋਣ ਵਾਲੀ ਜਾਂਚ ਲਈ ਤਕਨੀਕੀ ਸਹਿਯੋਗ ਦੇਣ ਦੀ ਪੇਸ਼ਕਸ਼ ਕਰ ਰਿਹਾ ਹੈ। ਈਰਾਨ ਦੇ ਜਹਾਜ਼ ਦੇ ਹਾਦਸੇ ਦੇ ਕਾਰਨਾਂ ਨੂੰ ਨਿਰਧਾਰਿਤ ਕਰਨ ਲਈ ਅਜੇ ਵੀ ਬਹੁਤ ਕੰਮ ਕਰਨਾ ਬਾਕੀ ਹੈ। We cannot speculate at this point as to the cause of the tragic air accident that occurred about 2 minutes after taking off. The indications that we have from satellite data that we got from the Ariane system suggests that it took off in a normal fashion, climbing to altitude, a very, very standard departure. However, we lost contact with it.
suggesting that something very unusual happened, but we cannot speculate at this point. There are a number of possibilities, and we will have to wait to obtain more information, perhaps from the black boxes, or from other intelligence. But at this point, it's too early to speculate. Thank you. First of all, Transport Canada and GAC offered to the Ukrainians all technical assistance that they might wish to try to help in the investigation of this particular accident. It's also true that the Transportation Safety Board, which is the body that does investigations here in Canada, is also going to be involved because there were Canadian nationals on this particular flight. And they have expertise with respect to black box analysis, and they have indicated that if it was the desire of the Ukrainians and the Iranians, and it is important to point out the Iranians are leading this investigation because it happened on Iranian soil, that Canada would be prepared to assist with respect to black box data interpretation. ਤੇ ਇਸ ਪ੍ਰੈਸ ਕਾਨਫਰੰਸ ਤੋਂ ਬਾਅਦ ਪ੍ਰਧਾਨ ਮੰਤਰੀ ਜਸਟਿਨ ਟਰੂਡੋ ਵੱਲੋਂ ਇੱਕ ਹੋਰ ਪ੍ਰੈਸ ਕਾਨਫਰੰਸ ਕੀਤੀ ਗਈ ਅਤੇ ਆਖਿਆ ਗਿਆ ਕਿ ਈਰਾਨ ਵਿੱਚ ਹਵਾਈ ਹਾਦਸਾ ਤਕਨੀਕੀ ਕਾਰਨਾਂ ਕਰਕੇ ਨਹੀਂ ਹੋਇਆ। ਅਮਰੀਕੀ ਖੁਫੀਆ ਏਜੰਸੀਆਂ ਦੇ ਮੁਤਾਬਿਕ ਈਰਾਨ ਵਿੱਚ ਹੋਇਆ ਹਵਾਈ ਹਾਦਸਾ ਕਿਸੇ ਤਕਨੀਕੀ ਨੁਕਸਾਨ ਕਰਕੇ ਨਹੀਂ ਬਲਕਿ ਮਿਜ਼ਾਈਲ ਵੱਜਣ ਜਾਂ ਬੰਬ ਧਮਾਕੇ ਕਰਕੇ ਹੀ ਹੋਇਆ। ਕੈਨੇਡਾ ਦੇ ਪ੍ਰਧਾਨ ਮੰਤਰੀ ਜਸਟਿਨ ਟਰੂਡੋ ਨੇ ਵੀ ਇਸ ਗੱਲ ਦੀ ਪੁਸ਼ਟੀ ਕੀਤੀ ਹੈ ਕਿ ਇਹ ਹਾਦਸਾ ਕਿਸੇ ਤਕਨੀਕੀ ਕਾਰਨਾਂ ਕਰਕੇ ਨਹੀਂ ਹੋਇਆ। ਇਸ ਹਾਦਸੇ ਵਿੱਚ ਵੱਡੀ ਸੰਖਿਆ ਵਿੱਚ ਕੈਨੇਡੀਅਨ ਨਾਗਰਿਕਾਂ ਦੀ ਮੌਤ ਹੋਈ ਹੈ, ਜਿਸ ਕਰਕੇ ਪੂਰਾ ਮੁਲਕ ਸਦਮੇ ਵਿੱਚ ਹੈ। ਇਸ ਗੱਲ ਦੀ ਸੰਭਾਵਨਾ ਹੋ ਸਕਦੀ ਹੈ ਕਿ ਇਹ ਹਾਦਸਾ ਮਿਜ਼ਾਈਲ ਵੱਜਣ ਕਰਕੇ ਵਾਪਰਿਆ ਹੋਵੇ। A tragedy that shocked not only Canada, but the world. Before we go any further, I want to extend once again my most sincere condolences to the families of the victims and their loved ones. I, and we are, all standing with you. Since last addressing Canadians, there have been ongoing discussions. Since I last addressed Canadians, there have been ongoing discussions with foreign ministers, senior intelligence and military officials, including the 4th meeting of our incident response group. There have been important developments regarding the potential causes of this deadly crash, developments of which Canadians should be made aware. The news will undoubtedly come as a further shock to the families who are already grieving in the face of this unspeakable tragedy. We have intelligence from multiple sources, including our allies and our own intelligence. The evidence indicates that the plane was shot down by an Iranian surface-to-air missile. This may well have been unintentional. This new information reinforces the need for a thorough investigation into this matter. Canada is working with its allies to ensure that a thorough and credible investigation is conducted to determine the causes of this fatal crash. As I said yesterday, Canadians have questions and they deserve answers. ਤੇ ਇਸ ਦੌਰਾਨ ਕੰਜ਼ਰਵੇਟਿਵਸ ਦੇ ਅਹੁਦਾ ਛੱਡ ਰਹੇ ਆਗੂ ਐਂਡਰਿਊ ਸ਼ੀਅਰ, ਐਨਡੀਪੀ ਆਗੂ ਜਗਮੀਤ ਸਿੰਘ, ਅਲਬਰਟਾ ਦੇ ਪ੍ਰੀਮੀਅਰ ਜੇਸਨ ਕੇਨੀ, ਓਨਟਾਰੀਓ ਦੇ ਪ੍ਰੀਮੀਅਰ ਡਗ ਫੋਰਡ ਤੋਂ ਇਲਾਵਾ ਯੂਕਰੇਨ ਦੇ ਰਾਸ਼ਟਰਪਤੀ ਵੋਲੋਦੀਮੀਰ ਜ਼ੈਲੈਂਸਕੀ ਨੇ ਵੀ ਇਸ ਹਾਦਸੇ ਵਿੱਚ ਮਾਰੇ ਗਏ ਲੋਕਾਂ ਦੇ ਪਰਿਵਾਰਾਂ ਦੇ ਨਾਲ ਦੁੱਖ ਸਾਂਝਾ ਕੀਤਾ ਹੈ। ਇਰਾਨੀ ਅਧਿਕਾਰੀਆਂ ਨੇ ਆਖਿਆ ਕਿ ਉਹਨਾਂ ਨੂੰ ਲੱਗਦਾ ਹੈ ਕਿ ਇਹ ਹਾਦਸਾ ਤਕਨੀਕੀ ਖਰਾਬੀ ਕਾਰਨ ਵਾਪਰਿਆ। ਅਲਬਰਟਾ ਦੇ ਪ੍ਰੀਮੀਅਰ ਜੇਸਨ ਕੇਨੀ ਨੇ ਈਰਾਨ ਦੀ ਰਾਜਧਾਨੀ ਤਹਿਰਾਨ ਵਿੱਚ ਜਹਾਜ਼ ਤੇ ਹਾਦਸੇ ਬਾਰੇ ਮੀਡੀਆ ਨੂੰ ਸੰਬੋਧਨ ਕੀਤਾ, ਜਿਸ ਵਿੱਚ ਸਾਰੇ 176 ਲੋਕਾਂ ਦੀ ਮੌਤ ਹੋਈ ਹੈ, ਜਿਨ੍ਹਾਂ ਵਿੱਚ 63 ਕੈਨੇਡੀਅਨ ਵੀ ਸ਼ਾਮਿਲ ਹਨ, ਜਿਨ੍ਹਾਂ ਵਿੱਚੋਂ ਬਹੁਤ ਸਾਰੇ ਅਲਬਰਟਨ ਸਨ। ਕੈਨੀ ਨੇ ਇਸ ਕ੍ਰੈਸ਼ ਨੂੰ ਅਲਬਰਟਾ ਲਈ ਭਿਆਨਕ ਦਿਨ ਆਖਿਆ। ਉਹਨਾਂ ਇਹ ਵੀ ਆਖਿਆ ਕਿ ਉਹ ਘਟਨਾ ਦੀ ਤਹਿ ਤੱਕ ਜਾਣ ਲਈ ਕੈਨੇਡੀਅਨ ਕੋਸ਼ਿਸ਼ਾਂ ਦਾ ਸਮਰਥਨ ਕਰਦੇ ਹਨ। ਹਵਾਈ ਜਹਾਜ਼ ਦੇ ਹਾਦਸੇ ਵਿੱਚ ਮਾਰੇ ਗਏ 63 ਕੈਨੇਡੀਅਨ ਵਿੱਚੋਂ ਘੱਟ ਤੋਂ ਘੱਟ 10 BC ਅਤੇ 27 ਐਡਮਿੰਟਨ ਦੇ ਸਨ। It's a terrible day for Albertans. Today, we understand at least 30 Albertans lost their lives aboard Ukraine International Airlines Flight 752 in one of the largest single disasters for Albertans in our history. We understand that of the 176 passengers whose lives were lost, that at least 63 were Canadians and at least 30 were residents of Alberta. We don't have all of the facts yet, but we do know that a number of distinguished Albertans were aboard that flight,
including professors at the University of Alberta, a medical doctor, members of their families, many of them having traveled to Iran to attend the wedding of postgraduate students at the University of Alberta, Arash Purzarabi and Pune Gorji, who were there with many friends and family, many of them fellow students from the University of Alberta. Today, on behalf of the Government of Alberta, I join in expressing our most profound condolences to all of those whose lives were lost, to their family members and their loved ones, and in particular to the University of Alberta community and the Alberta Persian community. It's a small but dynamic and well-educated, highly successful community, many of whom came to Canada to do advanced studies and have succeeded in our professions. I've had the privilege of attending a number of functions with the Iranian Heritage Society of Edmonton. Earlier today, I placed a phone call to its current president, Reza Al-Kabari, to express the condolences of the Government of Alberta. I've also called Dr. David Turpin at the University of Alberta. I've reached out to Federal Foreign Affairs Minister Champagne. We're hoping to set up a call later today so that I can express the support of the Government of Alberta for efforts by Canada to get to the bottom of the disaster in Tehran earlier today. Obviously, we are very hopeful that the Iranian authorities will cooperate with Canada, Ukraine, and international authorities to have a full and independent inquiry into the causes of the crash of the Ukrainian International Airlines Flight 752. It is essential that we have full cooperation and transparency to know what the causes were. And so, once again, let me say a special word of solidarity for members of the Canadian Persian community here in Alberta. This is a small community, numbering at most a few thousand people. It is close-knit, and this is a devastating day. I'm sure that virtually every member of the Alberta Persian community was close to or knew somebody affected by the flight crash today. Certainly, we would reach out to the families of the loved ones to see if there would be a desire to work with the Government of Alberta for a larger public memorial. We have instructed that all Government of Alberta buildings lower their flags to half-mast during this period of mourning. And I've indicated to Mr. Al-Kabari of the Iranian Heritage Society of Edmonton that we are willing to support the community in any way that we practically can as they come to terms with this, as they mourn this, and to provide support to the families. Obviously, it's a very tense situation there, and we all know that this happened in the context of military hostilities. And so, to state the obvious, the Iranian regime is not known for transparency, and it is in the midst of a regional conflict. I hope that they will, notwithstanding those facts, be forthcoming, particularly mindful of the number of foreign nationals, particularly Canadians, who were aboard the flight. So I trust that the Government of Canada will make very strong representations to Iran about the importance of transparency in the post-crash investigation. ਤੇ ਉੱਗੇ ਸਾਬਕਾ ਕੰਜ਼ਰਵੇਟਿਵ ਆਗੂ ਪੀਟਰ ਮਕੈ ਦਾ ਕਹਿਣਾ ਕਿ ਉਹ ਕੰਜ਼ਰਵੇਟਿਵ ਲੀਡਰਸ਼ਿਪ ਦੌੜ ਵਿੱਚ ਹਿੱਸਾ ਲੈਣ ਤੋਂ ਇਨਕਾਰ ਨਹੀਂ ਕਰ ਰਹੇ, ਸਗੋਂ ਬੜੀ ਗੰਭੀਰਤਾ ਦੇ ਨਾਲ ਇਸ ਬਾਰੇ ਵਿਚਾਰ ਕਰ ਰਹੇ ਹਨ। ਇੱਕ ਇੰਟਰਵਿਊ ਦੇ ਵਿੱਚ ਮਕੈ ਨੇ ਆਖਿਆ ਕਿ ਉਹ ਲੰਮੇ ਸਮੇਂ ਤੋਂ ਜਨਤਕ ਜ਼ਿੰਦਗੀ ਵਿੱਚ ਉਲਝੇ ਹੋਏ ਹਨ ਅਤੇ ਕਈ ਵਾਰ ਉਹਨਾਂ ਨੂੰ ਇਸ ਦੀ ਬਹੁਤ ਯਾਦ ਆਉਂਦੀ ਹੈ ਤੇ ਕਈ ਵਾਰ ਉਹਨਾਂ ਨੂੰ ਇੰਜ ਲੱਗਦਾ ਹੈ ਕਿ ਜਿੱਥੇ ਉਹ ਇਸ ਸਮੇਂ ਹਨ ਉੱਥੇ ਹੀ ਖੁਸ਼ ਹਨ। ਉਹਨਾਂ ਆਖਿਆ ਕਿ ਕੰਜ਼ਰਵੇਟਿਵ ਲੀਡਰਸ਼ਿਪ ਦੌੜ ਵਿੱਚ ਹਿੱਸਾ ਲੈਣਾ ਹੈ ਜਾਂ ਨਹੀਂ, ਇਸ ਬਾਰੇ ਨੇੜਲੇ ਭਵਿੱਖ ਵਿੱਚ ਉਹ ਜਲਦ ਹੀ ਫੈਸਲਾ ਕਰ ਲੈਣਗੇ। ਉੱਗੇ ਟੋਰੀ ਆਗੂ ਕੋਲ 1997 ਤੋਂ 2015 ਤੱਕ ਹਾਊਸ ਆਫ ਕਾਮਨਸ ਵਿੱਚ ਨੋਵਾ ਸਕੋਸ਼ੀਆ ਦੀ ਸੀਟ ਸੀ ਜਦੋਂ ਉਹਨਾਂ ਸਿਆਸਤ ਤੋਂ ਸੰਨਿਆਸ ਲੈਣ ਦਾ ਫੈਸਲਾ ਕੀਤਾ ਸੀ। ਉਹਨਾਂ ਕਈ ਕੈਬਨਿਟ ਅਹੁਦਿਆਂ ਉੱਤੇ ਕੰਮ ਕੀਤਾ ਜਿਵੇਂ ਕਿ ਨਿਆਂ ਮੰਤਰੀ, ਕੌਮੀ ਰੱਖਿਆ ਮੰਤਰੀ ਅਤੇ ਵਿਦੇਸ਼ ਮੰਤਰੀ ਆਦਿ। ਜਦੋਂ ਵੀ ਕੰਜ਼ਰਵੇਟਿਵ ਲੀਡਰਸ਼ਿਪ ਦੀ ਚਰਚਾ ਚੱਲਦੀ ਹੈ ਤਾਂ ਮਕੈ ਦਾ ਨਾਮ
ਸਭ ਤੋਂ ਪਹਿਲਾਂ ਸਾਹਮਣੇ ਆਉਂਦਾ ਹੈ। ਅਹੁਦਾ ਛੱਡ ਰਹੇ ਕੰਜ਼ਰਵੇਟਿਵ ਆਗੂ ਐਂਡਰਿਊ ਸ਼ੀਰ ਵੱਲੋਂ ਆਪਣੇ ਇਸ ਫੈਸਲੇ ਬਾਰੇ ਐਲਾਨ ਕਰਨ ਤੋਂ ਬਾਅਦ ਇੱਕ ਵਾਰ ਫਿਰ ਮਕੈਲ ਦਾ ਨਾਮ ਸਾਹਮਣੇ ਆਇਆ। ਇਸ ਬਾਰੇ ਪਹਿਲਾਂ ਵੀ ਇਹ ਕੰਸੋਆਂ ਸਨ ਕਿ ਮਕੈਲ ਲੀਡਰਸ਼ਿਪ ਦੌੜ ਵਿੱਚ ਹਿੱਸਾ ਲੈਣ ਦਾ ਮਨ ਬਣਾ ਰਹੇ ਹਨ। ਇਸ ਸਮੇਂ ਇਸ ਦੌੜ ਲਈ ਬਹੁਤ ਘੱਟ ਉਮੀਦਵਾਰ ਸਾਹਮਣੇ ਆਏ ਹਨ। ਕੰਜ਼ਰਵੇਟਿਵ ਐਮਪੀ ਪੀਰੇ ਪੋਲੀਵਰ ਅਤੇ ਐਰਿਨ ਓਟਲ ਨੇ ਵੀ ਇਹ ਲੀਡਰਸ਼ਿਪ ਦੌੜ ਵਿੱਚ ਹਿੱਸਾ ਲੈਣ ਦਾ ਮਨ ਬਣਾਇਆ ਹੋਇਆ। ਇਸ ਤੋਂ ਇਲਾਵਾ ਗੈਰ ਚੁਣੇ ਕੰਜ਼ਰਵੇਟਿਵ ਆਰਗੇਨਾਈਜ਼ਰ ਬ੍ਰਾਇਨ ਬਰੂਲੋਟੋ ਵੀ ਆਪਣੀ ਲੀਡਰਸ਼ਿਪ ਕੈਂਪੇਨ ਲਾਂਚ ਕਰ ਚੁੱਕੇ ਹਨ। ਸਾਬਕਾ ਕੰਜ਼ਰਵੇਟਿਵ ਅੰਤਰਿਮ ਆਗੂ ਰੋਨਾ ਅੰਬਰੋਜ਼ ਦੇ ਵੀ ਇਸ ਪਿੜ ਵਿੱਚ ਨਿਤਰਨ ਦੀ ਸੰਭਾਵਨਾ ਬਣੀ ਹੋਈ ਹੈ। ਸਾਬਕਾ ਕਿਊਬੈਕ ਪ੍ਰੀਮੀਅਰ ਜੀਨ ਚਾਰਸੈਟ ਵੀ ਇਸ ਦੌੜ ਵਿੱਚ ਹਿੱਸਾ ਲੈਣ ਦੀ ਚਰਚਾ ਵਿੱਚ ਹਨ। ਤੇ ਸਰੀ ਵਿੱਚ ਦੋ ਕਾਰਾਂ ਦੇ ਟੱਕਰ ਹੋਣ ਦੇ ਕਾਰਨ ਇੱਕ ਕਾਰ 6 ਫੁੱਟ ਡੂੰਘੇ ਟੋਏ ਵਿੱਚ ਜਾ ਡਿੱਗੀ, ਜਿਸ ਕਾਰਨ ਇੱਕ ਵਿਅਕਤੀ ਗੰਭੀਰ ਜ਼ਖਮੀ ਹੋ ਗਿਆ ਜਦਕਿ ਦੂਜੇ ਨੂੰ ਮਾਮੂਲੀ ਸੱਟਾਂ ਲੱਗੀਆਂ ਹੋਈਆਂ ਹਨ। ਰਾਇਲ ਕੈਨੇਡੀਅਨ ਮਾਊਂਟੇਡ ਪੁਲਿਸ ਦੇ ਮੁਤਾਬਿਕ ਸਰੀ ਵਿੱਚ ਇਹ ਹਾਦਸਾ 168 ਸਟਰੀਟ ਅਤੇ ਹਾਈਵੇ 10 ਦੇ ਨੇੜੇ ਰਾਤ ਨੂੰ ਲਗਭਗ 9:30 ਵਜੇ ਵਾਪਰਿਆ। ਸਰੀ ਫਾਇਰ ਸਰਵਿਸਿਜ਼ ਦੇ ਬਟਾਲੀਅਨ ਚੀਫ ਬ੍ਰਾਇਨ ਕਾਰਮਾਈਕਲ ਨੇ ਆਖਿਆ ਕਿ ਜਦੋਂ ਦੋ ਕਾਰਾਂ ਦੀ ਟੱਕਰ ਹੋਈ ਤਾਂ ਇਨ੍ਹਾਂ ਵਿੱਚ ਸੈਡਾਨ ਕਾਰ ਸੜਕ ਦੇ ਨੇੜੇ ਬਣੇ 6 ਫੁੱਟ ਡੂੰਘੇ ਟੋਏ ਵਿੱਚ ਡਿੱਗ ਗਈ, ਜੋ ਕਿ ਪਾਣੀ ਨਾਲ ਭਰਿਆ ਹੋਇਆ ਸੀ। ਵਾਟਰ ਰੈਸਕਿਊ ਟੀਮ ਦੇ 2 ਮੈਂਬਰਾਂ ਨੇ ਟੋਏ ਵਿੱਚ ਵੜ ਕੇ ਕਾਰ ਵਿੱਚੋਂ ਡਰਾਈਵਰ ਨੂੰ ਬਾਹਰ ਕੱਢਿਆ। ਗੰਭੀਰ ਜ਼ਖਮੀ ਹੋਏ ਉਸ ਵਿਅਕਤੀ ਨੂੰ BC ਐਂਬੂਲੈਂਸ ਰਾਹੀਂ ਰਾਇਲ ਕੋਲੰਬੀਅਨ ਹਸਪਤਾਲ ਪਹੁੰਚਾਇਆ ਗਿਆ, ਜਦਕਿ ਹਾਦਸੇ ਦਾ ਸ਼ਿਕਾਰ ਹੋਈ ਦੂਜੀ ਕਾਰ ਦਾ ਡਰਾਈਵਰ ਵੀ ਮਾਮੂਲੀ ਜ਼ਖਮੀ ਹੋਇਆ, ਜਿਸ ਨੂੰ ਐਂਬੂਲੈਂਸ ਵਿੱਚ ਥੋੜਾ ਟ੍ਰੀਟਮੈਂਟ ਦੇਣ ਉਪਰੰਤ ਹਸਪਤਾਲ ਲਿਜਾਇਆ ਗਿਆ। ਟੋਏ ਵਿੱਚ ਡਿੱਗੀ ਕਾਰ ਨੂੰ ਟੋ ਟਰੱਕ ਦੀ ਮਦਦ ਨਾਲ ਬਾਹਰ ਕੱਢਿਆ ਗਿਆ। ਸਰੀ ਫਾਇਰ ਸਰਵਿਸਿਜ਼ ਦੇ ਬਟਾਲੀਅਨ ਚੀਫ ਬ੍ਰਾਇਨ ਕਾਰਮਾਈਕਲ ਨੇ ਆਖਿਆ ਕਿ ਪਾਣੀ ਨਾਲ ਭਰਿਆ ਟੋਆ ਕਈ ਥਾਵਾਂ ਤੇ 6 ਫੁੱਟ ਤੋਂ ਵੀ ਜ਼ਿਆਦਾ ਡੂੰਘਾ ਸੀ। ਟੋਏ ਵਿੱਚ ਡਿੱਗੀ ਕਾਰ ਦੇ ਡਰਾਈਵਰ ਦੀ ਉਮਰ ਲਗਭਗ 27 ਸਾਲ ਹੈ ਤੇ ਉਸ ਦੀ ਹਾਲਤ ਗੰਭੀਰ ਬਣੀ ਹੋਈ ਹੈ। ਤਾਜ਼ਾ ਜਾਰੀ ਹੋਈ ਸੂਚੀ ਵਿੱਚ ਕੈਨੇਡਾ ਦਾ ਪਾਸਪੋਰਟ ਸਭ ਤੋਂ ਤਾਕਤਵਰ ਪਾਸਪੋਰਟਾਂ ਦੀ ਸੂਚੀ ਵਿੱਚ 9ਵੇਂ ਨੰਬਰ ਤੇ ਆਇਆ। ਕੈਨੇਡਾ ਦੇ ਵਸਨੀਕ 183 ਦੇਸ਼ਾਂ ਵਿੱਚ ਬਿਨਾਂ ਵੀਜ਼ਾ ਘੁੰਮਣ ਜਾ ਸਕਦੇ ਹਨ। ਕੈਨੇਡਾ ਦੇ ਨਾਲ 9ਵੇਂ ਨੰਬਰ ਉੱਤੇ ਨਿਊਜ਼ੀਲੈਂਡ, ਆਸਟ੍ਰੇਲੀਆ, ਮਾਲਟਾ ਅਤੇ ਸਿਜ਼ੈਕ ਰਿਪਬਲਿਕਨ ਦੇ ਦੇਸ਼ਾਂ ਦੇ ਪਾਸਪੋਰਟ ਹਨ। ਇਸ ਵਾਰ ਦੀ ਜਾਰੀ ਸੂਚੀ ਵਿੱਚ ਏਸ਼ੀਅਨ ਦੇਸ਼ਾਂ ਦਾ ਦਬਦਬਾ ਜ਼ਿਆਦਾ ਰਿਹਾ, ਜਿਸ ਵਿੱਚ ਪਹਿਲੇ 3 ਨੰਬਰ ਦੇ ਦੇਸ਼ਾਂ ਵਿੱਚ ਪਹਿਲੇ ਤੇ ਜਾਪਾਨ, ਦੂਜੇ ਤੇ ਸਿੰਗਾਪੁਰ ਅਤੇ ਤੀਜੇ ਤੇ ਸਾਊਥ ਕੋਰੀਆ ਦੱਸੇ ਜਾਂਦੇ ਹਨ। ਦੱਸਣਯੋਗ ਹੈ ਕਿ ਨਿਊਜ਼ੀਲੈਂਡ ਦੇ ਵਸਨੀਕ ਅਜੇ ਵੀ 183 ਦੇਸ਼ਾਂ ਵਿੱਚ ਬਿਨਾਂ ਵੀਜ਼ੇ ਤੋਂ ਘੁੰਮਣ ਜਾ ਸਕਦੇ ਹਨ। ਇਸ ਦੇ ਨਾਲ ਰੁਕਦੇ ਹਾਂ ਕਮਰਸ਼ੀਅਲ ਬ੍ਰੇਕ ਦੇ ਲਈ। ਤੁਸੀਂ ਬਣ ਰਹੋ ਸਾਡੇ ਨਾਲ। ਬ੍ਰੇਕ ਤੋਂ ਬਾਅਦ ਤੁਹਾਡਾ ਫਿਰ ਤੋਂ ਸਵਾਗਤ ਹੈ ਤੇ ਹੁਣ ਰੁਕ ਕਰਦੇ ਹਾਂ ਅਗਲੀ ਖਬਰ ਵੱਲ। ਉਧਰ 3 ਮਹੀਨਿਆਂ ਵਿੱਚ ਕੈਲਗਰੀ ਦੀ ਕੈਨੇਡੀਅਨ ਪੈਸੀਫਿਕ ਰੇਲਵੇ ਵੱਲੋਂ ਰਿਕਾਰਡ ਤੋੜ 7.9 ਮਿਲੀਅਨ ਟਨ ਅਨਾਜ ਦੀ ਸ਼ਿਪਿੰਗ ਕੀਤੀ ਗਈ ਹੈ। ਇਸ ਗੱਲ ਦਾ ਖੁਲਾਸਾ ਬੀਤੇ ਦਿਨੀ ਰੇਲਵੇ ਵਿਭਾਗ ਵੱਲੋਂ ਕੀਤਾ ਗਿਆ। ਇਸ ਤੋਂ ਪਹਿਲਾਂ ਰੇਲਵੇ ਨੇ 2018 ਵਿੱਚ 4 ਲੱਖ ਟਨ ਅਨਾਜ ਦਾ ਰਿਕਾਰਡ ਬਣਾਇਆ ਸੀ। ਕੰਪਨੀ ਵੱਲੋਂ ਆਉਂਦੇ 4 ਸਾਲਾਂ ਵਿੱਚ 5900 ਹੋਰ ਬੋਗੀਆਂ ਖਰੀਦਣ ਲਈ 500 ਮਿਲੀਅਨ ਦੇ ਨਿਵੇਸ਼ ਦੀ ਗੱਲ ਵੀ ਆਖੀ ਗਈ ਹੈ। ਉਧਰ ਕੈਨੇਡਾ ਦੇ ਮੌਸਮ ਵਿਭਾਗ ਨੇ ਓਨਟਾਰੀਓ ਦੇ ਦੱਖਣੀ ਇਲਾਕਿਆਂ ਵਿੱਚ 11 ਜਨਵਰੀ ਨੂੰ ਬਰਫੀਲੇ ਤੂਫਾਨ ਆਉਣ ਦੀ ਚੇਤਾਵਨੀ ਜਾਰੀ ਕੀਤੀ ਹੈ, ਜੋ ਬਰੈਂਪਟਨ ਅਤੇ ਮਿਸੀਸਾਗਾ ਸਣੇ ਕਈ ਸ਼ਹਿਰਾਂ ਨੂੰ ਪ੍ਰਭਾਵਿਤ ਕਰੇਗਾ। এনवायरमेंट ਕੈਨੇਡਾ ਮੁਤਾਬਿਕ ਭਾਰੀ ਬਰਫ਼ਬਾਰੀ ਅਤੇ ਬਾਰਿਸ਼ ਕਾਰਨ ਆਵਾਜਾਈ ਵਿੱਚ ਦਿੱਕਤਾਂ ਪੈਦਾ ਹੋ ਸਕਦੀਆਂ ਨੇ। ਓਨਟਾਰੀਓ ਵਾਸੀਆਂ ਨੂੰ ਸੁਚੇਤ ਕਰਦੇ ਬਿਆਨ ਵਿੱਚ এনवायरमेंट ਕੈਨੇਡਾ ਨੇ ਇਹ ਸਪਸ਼ਟ ਨਹੀਂ ਕੀਤਾ ਕਿ ਕਿਹੜੇ ਇਲਾਕੇ ਸਭ ਤੋਂ ਜ਼ਿਆਦਾ ਪ੍ਰਭਾਵਿਤ ਹੋਣਗੇ। এনवायरमेंट ਕੈਨੇਡਾ ਵੱਲੋਂ ਜ਼ਿਆਦਾਤਰ BC ਦੇ 20 ਹਿੱਸਿਆਂ ਲਈ ਭਾਰੀ ਬਰਫ਼ਬਾਰੀ ਅਤੇ ਤੇਜ਼ ਬਾਰਿਸ਼ ਦੀ ਚੇਤਾਵਨੀ ਜਾਰੀ ਕੀਤੀ ਹੋਈ ਹੈ। ਇਹ ਖਰਾਬ ਮੌਸਮ ਅਗਲੇ 2 ਦਿਨ ਤੱਕ ਜਾਰੀ ਰਹਿ ਸਕਦਾ ਹੈ। ਇਸ ਦੌਰਾਨ ਡਰਾਈਵਰਜ਼ ਨੂੰ ਖਾਸ ਤੌਰ ਤੇ ਗੱਡੀਆਂ ਧਿਆਨ ਨਾਲ ਚਲਾਉਣ ਦੀ ਬੇਨਤੀ ਕੀਤੀ ਗਈ ਹੈ। ਇਹ ਚੇਤਾਵਨੀ ਵੈਨਕੂਵਰ ਆਈਲੈਂਡ ਤੋਂ ਏਲਕ ਵੈਲੀ ਵੱਲ ਜਾਰੀ ਕੀਤੀ ਗਈ ਹੈ। ਤੇ ਉਧਰ ਸੰਯੁਕਤ ਰਾਜ ਦੇ ਰਾਸ਼ਟਰਪਤੀ ਡੋਨਾਲਡ ਟਰੰਪ ਨੇ ਵੀਰਵਾਰ ਨੂੰ ਪੱਤਰਕਾਰਾਂ ਨੂੰ ਦੱਸਿਆ ਕਿ ਉਸ ਨੂੰ ਈਰਾਨ ਵਿੱਚ ਮਾਰੂ ਜਹਾਜ਼ ਦੇ ਹਾਦਸੇ ਦੇ ਸੰਭਾਵਿਤ ਕਾਰਨਾਂ ਉੱਤੇ ਸ਼ੱਕ ਹੈ, ਜਿਸ ਵਿੱਚ ਤਹਿਰਾਨ 에ਅਰਪੋਰਟ ਤੋਂ ਉਤਾਰਨ ਤੋਂ ਕੁਝ ਮਿੰਟ ਬਾਅਦ ਹੀ ਸਾਰੇ ਲੋਕ ਮਾਰੇ ਗਏ ਸਨ। ਇਹ ਕਹਿੰਦੇ ਹੋਏ ਕਿ ਕੋਈ ਗਲਤੀ ਕਰ ਸਕਦਾ ਸੀ। ਟਰੰਪ ਨੇ ਆਖਿਆ ਕਿ ਜਹਾਜ਼ ਇੱਕ ਰਫ ਖੇਤਰ ਵਿੱਚੋਂ ਲੰਘ ਰਿਹਾ ਸੀ ਅਤੇ ਇਹ ਕਿਹਾ ਕਿ ਉਹ ਵਿਸ਼ਵਾਸ ਨਹੀਂ ਕਰਦੇ ਕਿ ਇਹ ਕੋਈ ਮਸ਼ੀਨੀ ਖਰਾਬੀ ਦਾ ਸਵਾਲ ਸੀ। I have my suspicions. It was very, I don't want to say that because other people have those suspicions also. It's a tragic thing. When I see that, it's a tragic thing. But somebody could have made a mistake on the other side, could have made a mistake. It was flying, it was flying in, not our system, no, it has nothing to do with us. It was flying in a pretty rough neighborhood and somebody could have made a mistake. Some people say it was mechanical. I personally don't think that's even a question, personally. So we'll see what happens. I don't know. I really don't know. I don't want to get, that's up to them. At some point they'll release the black box.
Ideally, they'd get it to Boeing, but if they gave it to France or if they gave it to some other country, that would be okay too. I think, ideally that will be released. I have a feeling that it's just something very terrible happened, very devastating. ਤੇ ਉਧਰ ਅਮਰੀਕੀ ਸੰਸਦ ਵਿੱਚ ਰਾਸ਼ਟਰਪਤੀ ਟਰੰਪ ਨੂੰ ਇਰਾਨ ਦੇ ਨਾਲ ਯੁੱਧ ਕਰਨ ਤੋਂ ਰੋਕਣ ਦੇ ਲਈ VOTING ਹੋਵੇਗੀ। ਇਹ ਗੱਲ ਸਪੀਕਰ ਨੈਂਸੀ ਪੈਲੋਸੀ ਨੇ ਆਖੀ ਹੈ। ਉਹਨਾਂ ਨੇ ਆਖਿਆ ਕਿ ਇਰਾਨ ਦੇ ਖਿਲਾਫ ਸੈਨਿਕ ਕਾਰਵਾਈ ਕਰਨ ਦੇ ਲਈ ਰਾਸ਼ਟਰਪਤੀ ਟਰੰਪ ਦੀ ਸ਼ਕਤੀਆਂ ਵਿੱਚ ਕਟੌਤੀ ਨੂੰ ਲੈ ਕੇ ਸਦਨ ਵਿੱਚ VOTING ਹੋਵੇਗੀ। ਨੈਂਸੀ ਪੈਲੋਸੀ ਨੇ ਮਹਾਦੋਸ਼ ਨੂੰ ਲੈ ਕੇ ਵੀ ਬਿਆਨ ਜਾਰੀ ਕੀਤਾ ਹੈ। ਨੈਂਸੀ ਪੈਲੋਸੀ ਨੇ ਆਖਿਆ ਕਿ ਉਹ ਮਹਾਦੋਸ਼ ਤੇ ਲੇਖ ਭੇਜਣ ਤੋਂ ਪਹਿਲਾਂ ਸੈਨੇਟ ਦੀ ਸੁਣਵਾਈ ਦੇ ਮਾਪਦੰਡਾਂ ਨੂੰ ਸਮਝਣਾ ਚਾਹੁੰਦੀ ਹੈ, ਪਰ ਉਹਨਾਂ ਅੱਗੇ ਆਖਿਆ ਕਿ ਉਹਨਾਂ ਨੇ ਅਣਮਿੱਥੇ ਸਮੇਂ ਲਈ ਇਸ ਨੂੰ ਆਪਣੇ ਕੋਲ ਰੱਖਣ ਦੀ ਯੋਜਨਾ ਨਹੀਂ ਬਣਾਈ। ਸਪੀਕਰ ਨੇ ਆਖਿਆ ਕਿ ਜਦੋਂ ਮੈਂ ਤਿਆਰ ਹੋਵਾਂਗੀ ਮੈਂ ਉਹਨਾਂ ਨੂੰ ਭੇਜ ਦੇਵਾਂਗੀ ਅਤੇ ਸ਼ਾਇਦ ਇਹ ਜਲਦੀ ਹੀ ਹੋਵੇਗਾ। ਸਪੀਕਰ ਨੇ ਆਖਿਆ ਕਿ ਉਹ ਚਿੰਤਤ ਹਨ ਕਿ ਸੈਨੇਟਰ ਨਿਰਪੱਖ ਅਜਮਾਇਸ਼ ਨਹੀਂ ਕਰਨਗੇ ਤਾਂ ਕਿ ਇਹ ਨਿਰਧਾਰਿਤ ਕੀਤਾ ਜਾ ਸਕੇ ਕਿ ਡੋਨਾਲਡ ਟਰੰਪ ਨੂੰ ਅਹੁਦੇ ਤੋਂ ਹਟਾ ਦਿੱਤਾ ਜਾਣਾ ਚਾਹੀਦਾ ਹੈ। We need to see the arena in which we are sending our managers. Is that too much to ask? They don't want documents, the documentation. They don't want witnesses. They may want a dismissal, which is proof that they cannot clear the president of the wrongdoing that he has put forth. So are you holding the articles indefinitely? No, I'm not holding them indefinitely. I'll send them over when I'm ready. And that will probably be soon. We would have hoped that, as with the Clinton process, that there would have been a bipartisan resolution determining how to proceed. Contrary to what the majority leader says, he says this is like the Clinton. No, it's not at all. And I sent our members yesterday 6 points in which it is, 6 of the points in which it is different. But nonetheless, at some point we would hope that we would see from them what the terms of engagement will be. We are ready. We are proud of our defense of the Constitution of the United States. We are concerned that the senators will not be able to live up to the oath that they must take to have an impartial trial. So much for that. ਤੇ ਬ੍ਰਿਟੇਨ ਦੇ ਸ਼ਾਹੀ ਪਰਿਵਾਰ ਦੇ ਮੈਂਬਰ ਪ੍ਰਿੰਸ ਹੈਰੀ ਅਤੇ ਉਹਨਾਂ ਦੀ ਪਤਨੀ ਮੇਗਨ ਮਰਕਲ ਨੇ ਸ਼ਾਹੀ ਵਿਰਾਸਤ ਤੋਂ ਵੱਖਰੇ ਹੋਣ ਦਾ ਫੈਸਲਾ ਕਰ ਲਿਆ। ਇਸ ਗੱਲ ਦੀ ਜਾਣਕਾਰੀ ਖੁਦ ਪ੍ਰਿੰਸ ਹੈਰੀ ਨੇ ਇੰਸਟਾਗ੍ਰਾਮ ਤੇ ਇੱਕ ਪੋਸਟ ਦੇ ਜ਼ਰੀਏ ਦਿੱਤੀ ਹੈ। ਪ੍ਰਿੰਸ ਹੈਰੀ ਨੇ ਆਖਿਆ ਕਿ ਉਹ ਅਤੇ ਉਹਨਾਂ ਦੀ ਪਤਨੀ ਬ੍ਰਿਟੇਨ ਦੇ ਸ਼ਾਹੀ ਪਰਿਵਾਰ ਦੇ ਸੀਨੀਅਰ ਮੈਂਬਰ ਦੇ ਅਹੁਦੇ ਨੂੰ ਛੱਡ ਰਹੇ ਹਨ ਅਤੇ ਹੁਣ ਉਹ ਸ਼ਾਹੀ ਪਰਿਵਾਰ ਦੇ ਮੈਂਬਰ ਦੇ ਅਹੁਦੇ ਤੋਂ ਵੱਖ ਹੋ ਕੇ ਖੁਦ ਨੂੰ ਆਰਥਿਕ ਰੂਪ ਨਾਲ ਸੁਤੰਤਰ ਕਰਨ ਲਈ ਕੰਮ ਕਰਨਗੇ। ਪ੍ਰਿੰਸ ਹੈਰੀ ਨੇ ਇੰਸਟਾਗ੍ਰਾਮ ਪੋਸਟ ਵਿੱਚ ਲਿਖਿਆ ਕਿ ਉਹ ਮਹਾਰਾਣੀ ਐਲਿਜ਼ਾਬੈਥ, ਕਾਮਨਵੈਲਥ ਅਤੇ ਸਹਾਇਕ ਦੇ ਪ੍ਰਤੀ ਆਪਣੇ ਫਰਜ਼ ਨੂੰ ਜਾਰੀ ਰੱਖਦੇ ਹੋਏ ਹੁਣ UK ਅਤੇ ਉੱਤਰੀ ਅਮਰੀਕਾ ਦੇ ਵਿੱਚ ਆਪਣਾ ਸਮਾਂ ਬਤੀਤ ਕਰਨਾ ਚਾਹੁੰਦੇ ਹਨ। ਫਿਲਹਾਲ ਹੈਰੀ ਬ੍ਰਿਟਿਸ਼ ਰਾਜਗੱਦੀ ਦੇ 6ਵੇਂ ਨੰਬਰ ਦੇ ਮੈਂਬਰ ਹਨ। ਹੈਰੀ ਅਤੇ ਮੇਗਨ ਕੈਨੇਡਾ ਵਿੱਚ 6 ਹਫ਼ਤੇ ਦੀਆਂ ਛੁੱਟੀਆਂ ਤੇ ਸਨ ਅਤੇ ਦੋਹਾਂ ਨੇ ਇਹਨਾਂ ਛੁੱਟੀਆਂ ਤੋਂ ਪਰਤਣ ਦੇ ਬਾਅਦ ਜਨਤਕ ਜੀਵਨ ਤੋਂ ਵੱਖਰੇ ਹੋਣ ਦਾ ਫੈਸਲਾ ਲਿਆ। ਭਾਵੇਂ ਕਿ ਸ਼ਾਹੀ ਪਰਿਵਾਰ ਵੱਲੋਂ ਇਸ ਖਬਰ ਤੇ ਕੁਝ ਨਹੀਂ ਕਿਹਾ ਗਿਆ। ਜਾਣਕਾਰੀ ਦੇ ਮੁਤਾਬਿਕ ਸ਼ਾਹੀ ਜੋੜੇ ਨੇ ਇਸ ਐਲਾਨ ਤੋਂ ਪਹਿਲਾਂ ਸ਼ਾਹੀ ਪਰਿਵਾਰ ਦੇ ਕਿਸੇ ਵੀ ਮੈਂਬਰ ਨਾਲ ਕੋਈ ਵਿਚਾਰ ਵਟਾਂਦਰਾ ਨਹੀਂ ਕੀਤਾ ਅਤੇ ਉਹਨਾਂ ਦੇ ਇਸ ਫੈਸਲੇ ਨਾਲ ਸ਼ਾਹੀ ਪਰਿਵਾਰ ਕਾਫੀ ਨਿਰਾਸ਼ ਹੈ। ਤੇ ਅਮਰੀਕੀ ਬੇਸ ਤੇ ਈਰਾਨ ਵੱਲੋਂ ਮਿਜ਼ਾਈਲ ਦਾਗਣ ਦੀਆਂ ਘਟਨਾਵਾਂ ਨੇ ਹਵਾਈ ਸਫ਼ਰ ਨੂੰ ਪ੍ਰਭਾਵਿਤ ਕਰ ਦਿੱਤਾ। ਇਸ ਵਿੱਚ ਕਈ ਜਹਾਜ਼ਾਂ ਨੇ ਸੁਰੱਖਿਆ ਨੂੰ ਦੇਖਦੇ ਹੋਏ ਆਪਣਾ ਰੂਟ ਡਾਇਵਰਟ ਕਰ ਦਿੱਤਾ। ਮਲੇਸ਼ੀਆ, ਏਸ਼ੀਅਨ 에ਅਰਲਾਈਨਸ ਅਤੇ ਸਿੰਗਾਪੁਰ 에ਅਰਲਾਈਨਸ ਨੇ ਆਪਣੇ ਜਹਾਜ਼ਾਂ ਦਾ ਹਵਾਈ ਮਾਰਗ ਬਦਲ ਲਿਆ। ਭਾਰਤ ਨੇ ਵੀ ਆਪਣੇ ਜਹਾਜ਼ਾਂ ਨੂੰ ਈਰਾਨ, ਖਾੜੀ ਦੇਸ਼ਾਂ ਤੇ ਇਰਾਕ ਦੇ 에ਅਰਪੇਸ ਦੀ ਵਰਤੋਂ ਨਹੀਂ ਕਰਨ ਦੀ ਐਡਵਾਈਜ਼ਰੀ ਜਾਰੀ ਕੀਤੀ ਹੈ। ਈਰਾਨ ਦੇ ਤਹਿਰਾਨ ਵਿੱਚ ਇੱਕ ਵੱਡਾ ਜਹਾਜ਼ ਹਾਦਸੇ ਦਾ ਸ਼ਿਕਾਰ ਹੋਇਆ। 180 ਯਾਤਰੀਆਂ ਤੇ ਕਰੂ ਮੈਂਬਰਾਂ ਨੂੰ ਲਿਜਾ ਰਿਹਾ ਜਹਾਜ਼ ਯੂਕਰੇਨ ਦਾ ਜਹਾਜ਼ ਸੀ ਜੋ ਕ੍ਰੈਸ਼ ਹੋਇਆ। ਇਸ ਦੇ ਨਾਲ ਹੀ ਨਿਊਕਲੀਅਰ ਪਲਾਂਟ ਵਾਲੇ ਖੇਤਰ ਬੂ ਸ਼ਹਿਰ ਵਿੱਚ ਭੂਚਾਲ ਦੇ ਝਟਕਿਆਂ ਦੀ ਵੀ ਸੂਚਨਾ ਮਿਲੀ ਹੈ। ਇਹਨਾਂ ਸਭ ਕਾਰਨਾਂ ਕਰਕੇ ਕਈ ਦੇਸ਼ਾਂ ਦੀ ਹਵਾਈ ਕੰਪਨੀਆਂ ਨੇ ਫੈਸਲਾ ਲਿਆ। ਸਿੰਗਾਪੁਰ 에ਅਰਲਾਈਨਸ ਨੇ ਸੂਚਨਾ ਜਾਰੀ ਕਰਕੇ ਆਖਿਆ ਕਿ ਤਹਿਰਾਨ 에ਅਰਪੇਸ ਤੋਂ ਲੰਘਣ ਵਾਲੇ ਜਹਾਜ਼ਾਂ ਨੂੰ ਡਾਇਵਰਟ ਕੀਤਾ ਜਾ ਰਿਹਾ ਹੈ। ਈਰਾਨ ਦੁਆਰਾ US 에ਅਰਬੇਸ ਤੇ ਹਮਲੇ ਤੋਂ ਬਾਅਦ ਯਾਤਰੀਆਂ ਦੀ ਸੁਰੱਖਿਆ ਨੂੰ ਧਿਆਨ ਵਿੱਚ ਰੱਖਦੇ ਹੋਏ ਇਹ ਕਦਮ ਚੁੱਕਿਆ ਗਿਆ। ਤਾਇਵਾਨ ਦੀ ਚਾਈਨਾ ਅਤੇ ਈਵਾ 에ਅਰਲਾਈਨਸ ਨੇ ਵੀ ਆਪਣਾ ਮਾਰਗ ਬਦਲ ਲਿਆ। ਮਲੇਸ਼ੀਆ ਦੀ 에ਅਰਲਾਈਨਸ ਕੰਪਨੀਆਂ ਨੇ ਵੀ ਜਹਾਜ਼ ਦਾ ਰੂਟ ਬਦਲਣ ਦੀ ਪੁਸ਼ਟੀ ਕੀਤੀ ਹੈ। ਇਰਾਕ ਵਿੱਚ ਮੌਜੂਦਾ ਹਾਲਾਤ ਨੂੰ ਦੇਖਦੇ ਹੋਏ ਅਗਲੇ ਆਦੇਸ਼ ਤੱਕ ਇਰਾਕ ਦੀ ਯਾਤਰਾ ਨਹੀਂ ਕਰਨ ਦੀ ਸਲਾਹ ਵੀ ਦਿੱਤੀ ਗਈ ਹੈ। ਇਸ ਨਾਲ ਦੀਆਂ ਖਬਰਾਂ ਪਰ ਜਾਣ ਤੋਂ ਪਹਿਲਾਂ ਇੱਕ ਨਜ਼ਰ ਫਿਰ ਤੋਂ ਹੈਡਲਾਈਨਸ ਤੇ। ਹਵਾਈ ਹਾਦਸੇ ਵਿੱਚ ਮਾਰੇ ਗਏ ਕੈਨੇਡੀਅਨਸ ਦੇ ਪਰਿਵਾਰਾਂ ਨਾਲ ਟਰੂਡੋ ਨੇ ਕੀਤਾ ਦੁੱਖ ਸਾਂਝਾ। ਕੋਈ ਵੀ ਅੰਦਾਜ਼ਾ ਲਗਾਉਣਾ ਜਲਦਬਾਜ਼ੀ ਵਾਲੀ ਗੱਲ, ਟਰੂਡੋ ਦਾ ਬਿਆਨ। ਟਰੂਡੋ ਨੇ ਇੱਕ ਵਾਰ ਫਿਰ ਕੀਤੀ ਪ੍ਰੈਸ ਕਾਨਫਰੰਸ, ਕਿਹਾ ਸਬੂਤ ਦਰਸਾਉਂਦੇ ਨੇ ਕਿ ਈਰਾਨ ਦੀ ਮਿਜ਼ਾਈਲ ਦੁਆਰਾ ਹੋਇਆ ਜਹਾਜ਼ ਹਾਦਸਾ।
ਪ੍ਰੀਮੀਅਰ ਜੇਸਨ ਕੈਨੀ ਨੇ ਈਰਾਨ ਦੇ ਘਾਤਕ ਜਹਾਜ਼ ਦੇ ਹਾਦਸੇ ਨੂੰ ਅਲਬਰਟਾ ਲਈ ਕਿਹਾ ਭਿਆਨਕ ਦਿਨ। ਟੋਰੀ ਲੀਡਰਸ਼ਿਪ ਦੌੜ ਵਿੱਚ ਹਿੱਸਾ ਲੈਣ ਬਾਰੇ ਗੰਭੀਰਤਾ ਨਾਲ ਵਿਚਾਰ ਕਰ ਰਹੇ ਨੇ ਪੀਟਰ ਮਕੈ, ਨੇੜਲੇ ਭਵਿੱਖ ਵਿੱਚ ਕਰਨਗੇ ਫੈਸਲਾ। RCMP ਅਨੁਸਾਰ ਸਰੀ ਵਿੱਚ 6 ਫੁੱਟ ਡੂੰਘੇ ਟੋਏ ਵਿੱਚ ਡਿੱਗੀ ਕਾਰ, ਫਰਸਟ ਰਿਸਪੌਂਡਰਸ ਨੇ ਵਿਅਕਤੀ ਨੂੰ ਕੱਢਿਆ ਬਾਹਰ। ਕੈਨੇਡੀਅਨ ਪਾਸਪੋਰਟ ਬਣਿਆ ਦੁਨੀਆ ਦਾ 9ਵਾਂ ਸਰਵਉੱਤਮ ਪਾਸਪੋਰਟ। ਦੇਸ਼ ਦੁਨੀਆ ਦੀਆਂ ਤਾਜ਼ਾ ਖਬਰਾਂ ਲਈ ਤੁਸੀਂ ਬਣ ਰਹੋ ਸਾਡੇ ਨਾਲ। ਮੈਨੂੰ ਦਿਓ ਇਜਾਜ਼ਤ। ਸਤਿ ਸ਼੍ਰੀ ਅਕਾਲ।